वाहिगुरु जी का खालसा, वाहिगुरु जी की फतेह। आज गुरु साहब की कृपा सदका जपजी साहब की 15वीं पौड़ी की विचार करनी है जी। गुरु साहब सिर ते मेर पर हथ रख के अपनी सेवा आप ले लन, और सब तो पहला इस दे उच्चारण वाल ध्यान दईए। मन्नै पावहै मोख द्वार, मन्नै पर वारै साधार, मन्नै तरै तारे गुर सिख, मन्नै नानक पवह ना भिख। ऐसा नाम निरंजन होए जे को मन जाने मन कोए। सब तो पहली जड़ी तो किस पौड़ी चाहिए वही है मन्नै पावह मोख द्वार। असी सारे ही चाहते हैं कि साड़ी मुक्ति हो जाए, वाहगुरु जी सानू बख्श लैन। ते गुरु साहब कहिंदे आ जिहड़ा नाम जपेगा उसनू ये मुक्ति मिल सकती है, ये जन्म मरण का जिहड़ा गेड़ है उहदा मुक सकता है। किहड़ी मुक्ति की गुरु साहब गल करना चाहते हैं? गुरु साहब फरमाते हैं कि जिहड़ा नाम नू जप लैंदा है उहदे सारे जिहड़े बंधन ने वो कट जाते हैं। कहने तो भाव जिहड़ा भी उहनू कोई ना कोई बहाना मिलता सी, दुख मिलता सीगा, उहदे विच अवगुण भरे सीगे, वो कितना कितने विकारा विच उलझ जाता सीगा, ते गुरु साहब ने नाम की बरकत सदका उहदे ये सारे अवगुण मिटा दिते। ते कितने ना कितने जिहड़ा दुख सानू मिलता है वह साढ़े ही कोई ना कोई अवगुण के कारण सानू दुखी होना पैंदा है। उही जिहड़ा बीज जिहड़ा सी बोने आ उहदा ही सानू फिर अगे फल मिलता है। पर गुरु साहब जिहड़ा नाम जपदा है उसनू जिउंदे ही मुक्त कर देंदे हन। इस संसार विच रहिंदे होए भी वह बंधना तो उपर उठ जाता है, सारे बंधन तोड़ के मुक्त हो के जिंदगी जींदा है। कारग्रस्त विच रह के भी उहनू जिहड़े दुख आ वह हुण सताउंदे नहीं, वह अदे विच भी सुख मानदा है। कारण की है? गुरु साहब ने उहदे सारे बंधन तोड़ते ते उहनू नाम की बरकत की सदका हमेशा लई मुकत कर दिता, यानी कि जिंदे मुकत कर दिता। इस जिंदगी जिंदे जिंदे गुरु साहब ने उन्हें मुक्ति बख्श दी। मन्नै पर वारै साधार, जिहड़ा नाम जपदा है, जिहड़ा गुरु ते भरोसा करता है, अपना अटुट विश्वास रखता है, वो आप ते डरदा ही है, पर नाल दे नाल पर वारै साधार अपने परिवार सच्ची टेक दे नाल जोड़दा है, सच्चे आसरे नाल जोड़दा है, सच्चा नाम दृढ़ कराण दा जतन करदा है। कहन तो भाव जिहड़ा मनुख आप पहले नंबर ते आप जुड़िया है वो दूजिया नू जोड़ सकता है। एक बुझिया दीवा दूजे नू नहीं जला सकता, बुझी मोमबत्ती नहीं जला सकती। दूजे मोमबत्ती नू जलाण वास्ते या दूजे दीवे नू जलाण वास्ते खुद कोल रोशनी होनी जरूरी है। जे खुद कोल रोशनी नहीं, एक जिहड़ा दीवा आप बुझिया होया है वो दूजे नू नहीं जगा सकता। इसी तरीके दे नाल जिहड़ा नाम विच भिज्जिया हुंदा है, नाम दा रस माण रहा हुंदा है, ते ओ ए जिहड़ा रस है ए जिस कारण उन्हूं मिल रहा है उस दे नाल ओ सिद्धा जिहड़ा कनैक्शन है वह दूजिया दे बनाउण दी भी कोशिश करता है। कहन तो भाव है कि आप जिहड़ा है जो रस वो आप मान रहा है वो चाहुंदा है कि सारे मानन, इस लई वो हर एक नू उस सच्ची टेक दे नाल जोड़न दा जतन करता है। जिहड़ा नाम नू जपदा है वो पर वार है साधार, यानी कि परिवार नू भी उस सच्ची टेक जिहड़ी है वो दृढ़ कराउंदा है, उहदे आसरे दे नाल जीवन दी जाच सिखाउंदा है। हुण उहदा जिहड़ा परिवार है वह कोई उहदा सीमित नहीं हुंदा, कहन तो भाव वह इस पूरे संसार नू ही अपना परिवार मनदा है जिहड़ा वह नाम जपदा है। उहदे लई मनुख तो इलावा जिहड़े होर जूनी विच जिहड़े भी हन जीव जंतु
ਉਹਨਾਂ ਨੂੰ ਵੀ ਉਹ ਇਸ ਅਕਾਲ ਪੁਰਖ ਦਾ ਪਰਿਵਾਰ ਸਮਝ ਕੇ ਹੀ ਇਹ ਜ਼ਿੰਦਗੀ ਬਤੀਤ ਕਰਦਾ ਹੈ। ਕਹਿਣ ਤੋਂ ਭਾਵ ਉਹਦੀ ਪੂਰੀ ਕੁਦਰਤ ਨੂੰ ਇੱਕ ਪਰਿਵਾਰ ਮੰਨਦਾ ਹੈ ਅਤੇ ਜੋ ਵੀ ਉਹਦੀ ਸੰਗਤ ਵਿੱਚ ਆਉਂਦਾ ਹੈ ਉਸ ਨੂੰ ਕਿਤੇ ਨਾ ਕਿਤੇ ਉਹ ਸੱਚੀ ਟੇਕ ਦੜਾਉਣ ਦੀ ਕੋਸ਼ਿਸ਼ ਕਰਦਾ ਹੈ। ਇਸੇ ਤੁੱਕ ਨੂੰ ਹੋਰ ਅੱਗੇ ਖੋਲਦੇ ਖੋਲਦੇ ਗੁਰੂ ਸਾਹਿਬ ਦੱਸਣਾ ਚਾਹੁੰਦੇ ਆ, ਮੰਨੈ ਤਰੈ ਆਪ ਤੇ ਤਰਦਾ ਹੈ, ਤਾਰੇ ਗੁਰ ਸਿੱਖ ਤੇ ਨਾਲ ਦੇ ਨਾਲ ਗੁਰੂ ਦੀ ਸਿੱਖਿਆ ਦੇ ਨਾਲ ਹੋਰਨਾਂ ਨੂੰ ਵੀ ਤਾਰਦਾ ਹੈ। ਕਿਉਂ? ਕਿਉਂਕਿ ਉਹ ਆਪ ਤੇ ਤਰਿਆ ਹੋਇਆ ਹੈ। ਮੰਨੈ ਤਰੈ ਆਪ ਤੇ ਤਰਦਾ ਹੈ, ਨਾਲ ਦੇ ਨਾਲ ਗੁਰੂ ਦੀ ਸਿੱਖਿਆ ਨਾਲ ਦੂਜਿਆਂ ਨੂੰ ਵੀ ਤਾਰਨ ਦਾ ਯਤਨ ਕਰਦਾ ਹੈ। ਕਾਰਨ ਕੀ ਹੈ? ਕਿਉਂਕਿ ਉਹਦੇ ਵਿੱਚ ਉਹ ਗੁਣ ਹੈ, ਉਹ ਦੇਣ ਦਾ ਗੁਣ ਜਿਹੜਾ ਹੈ ਉਹਦੇ ਵਿੱਚ ਹੁਣ ਉਪਜ ਚੁੱਕਾ ਹੈ। ਅਤੇ ਉਹ ਜੋ ਵੀ ਕਿਸੇ ਕੋਲ ਕੋਈ ਚੰਗਾ ਹੁੰਦਾ ਹੈ, ਅਗਰ ਉਹਦੀ ਬਿਰਤੀ ਚੰਗੀ ਹੈ, ਅਗਰ ਭਾਂਡਾ ਸਾਫ਼ ਹੈ, ਤਾਂ ਚਾਹੁੰਦਾ ਹੈ ਕਿ ਜੋ ਮੈਂ ਰਸ ਮਾਣ ਰਿਹਾ, ਜੋ ਮੈਨੂੰ ਆਨੰਦ ਆ ਰਿਹਾ, ਉਹ ਸਭ ਨੂੰ ਆਏ। ਅਤੇ ਜੋ ਵੀ ਉਹਦੀ ਸੰਗਤ ਵਿੱਚ ਆਉਂਦਾ ਹੈ, ਜੋ ਵੀ ਕਹਿ ਸਕਦੇ ਹਾਂ ਕਿ ਮਿੱਤਰ ਦੇ ਰੂਪ ਵਿੱਚ ਆਉਂਦਾ ਹੈ ਜਾਂ ਫਿਰ ਕਿਸੇ ਵੀ ਤਰੀਕੇ ਨਾਲ ਉਹਦੀ ਸੰਗਤ ਵਿੱਚ ਆਉਂਦਾ ਹੈ। ਕਹਿਣ ਤੋਂ ਭਾਵ ਸੰਗਤ ਦਾ ਮਤਲਬ ਹੈ ਕਿ ਮਿਲਾਪ, ਕਿ ਜਿਸ ਨਾਲ ਵੀ ਗੱਲਬਾਤ ਹੁੰਦੀ ਹੈ, ਮੇਲ ਮਿਲਾਪ ਹੁੰਦਾ। ਅਕਸਰ ਵੇਖਿਆ ਗਿਆ ਹੈ ਕਿ ਜਿਹੜੇ ਨਾਮ ਦੇ ਰੱਸੇ ਹੁੰਦੇ ਹਨ, ਨਾਮ ਜਪਣ ਵਾਲੇ ਹੁੰਦੇ ਆ, ਸੰਗਤ ਕਰਨ ਵਾਲੇ ਹੁੰਦੇ ਆ, ਅਤੇ ਉਹ ਕਿੱਥੇ ਨਾ ਕਿੱਥੇ ਹਰ ਕਿਸੇ ਨੂੰ ਜੋੜਨ ਦਾ ਹੀ ਯਤਨ ਕਰਦੇ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਭਾਵੇਂ ਉਹ ਕੋਈ ਵੀ ਤਰੀਕਾ ਹੋ ਸਕਦਾ ਹੈ। ਪਰ ਉਹਨਾਂ ਦਾ ਮਕਸਦ ਇਹੀ ਹੁੰਦਾ ਹੈ ਕਿ ਜੋ ਰਸ ਮੈਂ ਮਾਣ ਰਿਹਾ ਉਹ ਸਾਰੇ ਕਿਉਂ ਨਹੀਂ ਮਾਣਦੇ। ਇਸੇ ਕਾਰਨ ਉਹ ਆਪ ਤੇ ਤਰਦੇ ਆ, ਅਤੇ ਜਿਹੜੇ ਗੁਰੂ ਦੀ ਸਿੱਖਿਆ ਲੈ ਕੇ ਆਸ ਪਾਸ ਦੇ ਜਿਹੜੇ ਉਹਨਾਂ ਦੇ ਨਾਲ ਦੇ ਸੰਗੀ ਸਾਥੀ ਹੁੰਦੇ ਆ, ਉਹਨਾਂ ਨੂੰ ਵੀ ਤਰਾਉਂਦੇ ਆ। ਇਹ ਸਾਰਾ ਜੋ ਹੈ ਇਹਦਾ ਆਧਾਰ ਇੱਕੋ ਹੈ, ਉਹ ਹੈ ਨਾਮ ਜਪਣਾ। ਜਦ ਅਸੀਂ ਨਾਮ ਜਪਦੇ ਹਾਂ ਤੇ ਸਹਿਜੇ ਹੀ ਇਹ ਗੁਣ ਸਾਡੇ ਅੰਦਰ ਵੀ ਆ ਜਾਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ। ਮੰਨੈ ਨਾਨਕ ਭਵੈ ਨਾ ਭਿੱਖ। ਜਿਹੜੇ ਮੰਨਦੇ ਹਨ, ਜਿਹੜਾ ਭਰੋਸਾ ਕਰਦੇ ਹਨ ਗੁਰੂ ਤੇ, ਫਿਰ ਉਹ ਦਰ ਦਰ ਤੇ ਭਟਕਦੇ ਨਹੀਂ। ਕਹਿਣ ਤੋਂ ਭਾਵ ਉਹ ਮੁਹਤਾਜ ਨਹੀਂ ਰਹਿੰਦੇ, ਉਹਨਾਂ ਦੀ ਮੁਹਤਾਜਗੀ ਮੁੱਕ ਜਾਂਦੀ ਹੈ। ਉਹ ਹੁਣ ਤ੍ਰਿਪਤ ਹੋ ਕੇ ਜਿਉਂਦੇ ਆ, ਸੰਤੋਖ ਵਿੱਚ ਜਿਉਂਦੇ ਆ। ਇਸ ਕਾਰਨ ਉਹਨਾਂ ਦੀ ਸਾਰੀ ਮੰਗਾਂ ਜਿਹੜੀਆਂ ਹਨ ਉਹ ਮੁੱਕ ਜਾਂਦੀ ਹੈ। ਇਸ ਕਰਕੇ ਉਹ ਭਵੈ ਨਾ, ਯਾਨੀ ਕਿ ਭਟਕਦੇ ਨਹੀਂ, ਭਿੱਖ ਯਾਨੀ ਕਿ ਭਿੱਖਿਆ ਲਈ ਥਾਂ ਥਾਂ 'ਤੇ ਭਿੱਖਿਆ ਨਹੀਂ ਮੰਗਦੀ ਪੈਂਦੀ ਉਹਨਾਂ ਨੂੰ। ਕਿਉਂ? ਕਿਉਂਕਿ ਉਹ ਸਬਰ ਵਿੱਚ ਜਿਉਂਦੇ ਆ। ਉਹਨਾਂ ਨੂੰ ਪਤਾ ਹੈ ਕਿ ਜਿੰਨੇ ਮੈਨੂੰ ਇਹ ਜੀਵਨ ਦਿੱਤਾ ਹੈ ਉਹ ਮੈਨੂੰ ਖੁਰਾਕ ਵੀ ਦੇਗਾ ਅਤੇ ਇਸ ਜੀਵਨ ਦੀ ਸਾਰੀ ਲੋੜਾਂ ਉਹੀ ਪੂਰੀਆਂ ਕਰੇਗਾ। ਅਤੇ ਅਸੀਂ ਬਾਣੀ ਵਿੱਚ ਵੀ ਕਈ ਵਾਰ ਸਾਨੂੰ ਪ੍ਰਮਾਣ ਮਿਲਦਾ ਹੈ, ਮਾਨੁੱਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਇਹ ਕਹਿ ਭਗਵਾਨ, ਕਿ ਅਸਲ ਜਿਹੜੀ ਟੇਕ ਹੈ ਨਾ ਉਹ ਸਿਰਫ ਅਤੇ ਸਿਰਫ ਉਹ ਸੱਚਾ ਪਿਤਾ ਹੀ ਹੈ। ਉਸ ਤੋਂ ਇਲਾਵਾ ਜੇ ਦੁਨਿਆਵੀ ਗੱਲ ਕਰੋਗੇ ਤਾਂ ਕੋਈ ਇੱਕ ਵਾਰ ਦੇ ਸਕਦਾ, ਦੋ ਵਾਰ ਦੇ ਸਕਦਾ, ਪਰ ਕਿੱਥੇ ਨਾ ਕਿੱਥੇ ਆ ਕੇ ਇੱਕ ਅਜਿਹਾ ਸਮਾਂ ਬੰਦਾ ਹੈ ਉਹ ਹੱਥ ਖੜੇ ਕਰਦਾ ਹੈ। ਪਰ ਜਿਹੜਾ ਗੁਰੂ ਹੈ ਉਹ ਤਾਂ ਬੇਨਤੀ ਦਾ ਤਾਂ ਦੇਈ ਜਾ ਰਿਹਾ, ਭਾਵੇਂ ਲੈਣ ਵਾਲੇ ਜਿਹੜੇ ਆ ਉਹ ਦੁਨੀਆਂ 'ਚੋਂ ਜਾਈ ਜਾ ਰਿਹਾ। ਜਿਵੇਂ ਅਸੀਂ ਪੜ੍ਹਿਆ ਸੀ, ਦੇਦਾ ਦੇ ਲੈ ਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਇਸੇ ਤਰੀਕੇ ਦੇ ਨਾਲ ਕਾਰਨ ਕੀ ਹੈ? ਕਿਉਂਕਿ ਜਿਹੜਾ ਨਾਮ ਜਪਦਾ ਹੈ ਉਹ ਉਸੀ ਦਾ ਹੀ ਓਟ ਆਸਰਾ ਲੈ ਲੈਂਦਾ, ਉਸਨੂੰ ਆਪਣਾ ਆਗੂ ਬਣਾ ਲੈਂਦਾ ਹੈ ਅਤੇ ਆਪ ਜਿਹੜਾ ਹੈ ਉਹਦੀ ਸ਼ਰਨ ਵਿੱਚ ਹੋ ਕੇ ਜਿੰਦਾ ਹੈ। ਇਸੇ ਕਾਰਨ ਫਿਰ ਉਹਦੀ ਭਟਕਣਾ ਸਾਰੀ ਮੁੱਕ ਜਾਂਦੀ ਹੈ, ਉਹ ਥਾਂ ਥਾਂ ਕੇ ਜਾ ਕੇ ਭਟਕਦਾ ਨਹੀਂ, ਭਿੱਖਿਆ ਨਹੀਂ ਮੰਗਦਾ। ਇਸੇ ਕਾਰਨ ਗੁਰੂ ਸਾਹਿਬ ਕਹਿੰਦੇ ਆ, ਮੰਨੈ ਨਾਨਕ ਭਵੈ ਨਾ ਭਿੱਖ, ਯਾਨੀ ਕਿ ਜਿਹੜਾ ਨਾਮ ਜਪਣ ਵਾਲਾ ਹੈ, ਜਿਹੜਾ ਭਰੋਸਾ ਕਰਨ ਵਾਲਾ ਹੈ, ਸਿਦਕ ਵਾਲਾ ਹੈ, ਉਹ ਫਿਰ ਥਾਂ ਥਾਂ 'ਤੇ ਮੁਹਤਾਜ ਨਹੀਂ ਰਹਿੰਦਾ। ਐਸਾ ਨਾਮ ਨਿਰੰਜਨ ਹੋਏ, ਅਜਿਹਾ ਨਾਮ ਜਿਹੜਾ ਮਾਇਆ ਦੀ ਕਾਲਕ ਤੋਂ ਰਹਿਤ ਹੈ। ਇਸ ਸੰਸਾਰ ਕੀ ਹੈ? ਅਗਰ ਵੇਖਿਆ ਜਾਏ ਤਾਂ ਦੋ ਪ੍ਰਮਾਣ ਆਉਂਦੇ ਆ। ਇੱਕ ਆਉਂਦਾ ਹੈ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਇੱਕ ਜਗ੍ਹਾ ਆਪਾਂ ਪੜ੍ਹਦੇ ਹਾਂ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਹੁਣ ਅਸੀਂ ਕਹਾਂਗੇ ਬਈ ਇਹ ਕੀ, ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਇਹ ਸਾਰਾ ਜਿਹੜਾ ਸੰਸਾਰ ਹੈ ਝੂਠ ਹੈ, ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਇਹ ਜਗ ਸੱਚੇ ਕੀ ਹੈ ਕੋਠੜੀ, ਅਤੇ ਇਹ ਦੋਨਾਂ ਵਿੱਚੋਂ
गल सही केड़ी है? लिखिया दोनों गुरुगन साहब जन ते निरंजन की है? निरंजन उही है कि जिहड़ा दुनिया विच रहिंदा ते है। ए दुनिया क्योंकि उस करते दी बनाई हुई है ते सच्ची है, पर अगर तुसी गल करांगे कुदरत दी ते कुदरत जिहड़ी है वो रोज रोज बदल रही है। कहन तो भाव असी अगर गल करिए कि कल असी छोटे सी, कुदरती असी हुण वड्डे हो गए ते फिर बुढ़ेपा आ जाएगा। इसी तरीके दे नाल तुसी किसी भी वल झात मारो, कोई छोटा जिहा बीज बोंदे आ ते ओह कित्थे जाके वड्डा दरख्त बन जांदा है। ते हर एक चीज़ जिहड़ी है कुदरत विच कुदरत दे अनुसार, कुदरत दे नियम दे हिसाब दे नाल बदल रही है। ते जो ये संसार है, अगर इस वल असी अपना नजरिया चाहिए तो बदल सकते हैं। किवें बदल सकते हैं? इक्को एक जरिया है, वो है वो सच्ची आधार। जदों सच्ची आधार सानू मिल जाएगी, वो सच्ची टेक सानू मिल जाएगी, फिर की होएगा? साड़ी जड़ी नज़रां हन, उस नज़रां विच गुरु साहब अजिहा ज्ञान बख्शणगे कि सानू हर था सिर्फ ते सिर्फ वो सच्ची जोत ही नज़र आउंदी है। कहन तो भाव यह आ फिर असी हर किसी विच उसका ही रूप वेखण दा जतन करते हैं। कई बार असी वेखिया है कि कई बार असी हत्थी सेवा करन वल नहीं ध्यान दे सकते क्योंकि अजिहा कुछ रुझेवा हो सकता साडा, या फिर सानू मौका नहीं मिल पा रहा क्योंकि कुछ घर के हालात अजिहे हो बन गए हैं। पर कि असी किनू मनते हैं सेवा करना? जो सेवा है वो कि सिर्फ तो सिर्फ गुरुद्वारा साहब जाके ही हो सकती है। गुरु साहब सानू बख्शते हैं। भाई कन्हैया जी का सानू बड़ा अच्छा उदाहरण मिलता है। उन्होंने सानू सिखाया कि सेवा जिहड़ी है वो बिना किसी हालात नू नज़र विच रखते हुए तुसी सेवा कर सकते हो। कहन तो भाव जे तुहाडी बिरती ऐसी हो गई है, जे तुहानू हर जगह गोबिंद नज़र आउंदा है ते फिर तुसी सेवा कर सकते हो। कहन तो भाव यह है, हुण इशारा मैं दे सकदा, समझ तुसी सकदे हो। ते ये जो दुनिया है सारी, ये सारी कितने ना कितने झूठी भी लग सकती है। जे साडे अंदर झूठ है, जे साडे अंदर कहने ना कि जिदा का चश्मा पाया होए दुनिया ਉਵੇਂ ਦੀ ਨਜ਼ਰ ਆਉਂਦੀ ਹੈ, ਇਸੇ ਤਰੀਕੇ ਦੇ ਨਾਲ ਜੇ ਸੱਚ ਦਾ ਚਸ਼ਮਾ ਪਾ ਕੇ ਵੇਖਾਂਗੇ ਤੇ ਸਾਰੀ ਜਿਹੜੀ ਦੁਨੀਆ ਹੈ ਉਹ ਫਿਰ ਸਾਨੂੰ ਸੱਚ ਹੀ ਨਜ਼ਰ ਆਉਂਦੀ ਹੈ। ਪਰ ਕਿੱਥੇ ਨਾ ਕਿੱਥੇ ਇਹ ਮਨ ਨੂੰ ਜਗ ਤੱਕ ਇਹ ਜਾਗਦਾ ਨਹੀਂ, ਜਗ ਤੱਕ ਇਹਨੂੰ ਨਿਰਾਸ਼ ਨਾ ਕੀਤਾ ਜਾਏ। ਇਹ ਨਿਰਾਸ਼ ਤਦੀ ਹੁੰਦਾ ਜਦੋਂ ਇਹਨੂੰ ਦੱਸਣਾ ਪੈਂਦਾ ਕਿ ਜਗ ਰਚਨਾ ਸਭ ਝੂਠ ਹੈ। ਇਹ ਜਿਹੜੀ ਦੁਨੀਆ ਤੂੰ ਵੇਖ ਰਿਹਾ ਹੈ ਨਾ, ਇਹਦਾ ਭਾਵ ਅਰਥ ਇਹ ਆ ਕਿ ਇਹ ਜਿਹੜੀ ਦੁਨੀਆ ਤੇਰੇ ਨਾਲ ਨਹੀਂ ਜਾਣੀ। ਇਹਨੂੰ ਵੇਖ ਕੇ ਕਿਸੇ ਦਾ ਭਰੋਸਾ ਨਾ ਕਰ ਲਈ ਕਿ ਕੋਈ ਤੇਰਾ ਸਹਾਈ ਹੋ ਜਾਏਗਾ। ਗੁਰੂ ਸਾਹਿਬ ਤੋਂ ਬਿਨਾਂ ਕੋਈ ਤੇਰਾ ਸਹਾਈ ਨਹੀਂ ਹੋਣਾ। ਅਤੇ ਇਹ ਮਨ, ਇਹ ਜਿਹੜਾ ਜੱਗ ਹੈ ਨਾ, ਉਹ ਸੱਚੀ ਦਾ ਹੀ ਘਰ ਹੈ, ਉਹੀ ਇਹਦੇ ਵਿੱਚ ਵਾਸ ਕਰ ਰਿਹਾ ਹੈ। ਅਤੇ ਅਸਲੀ ਜਿਹੜਾ ਸਹਾਈ ਹੈ ਉਹ ਗੁਰੂ ਹੀ ਹੈ। ਹੁਣ ਮੈਂ ਇੱਕ ਹੋਰ ਇਸ ਨੂੰ ਖੋਲ੍ਹਣ ਵਾਸਤੇ ਇੱਕ ਛੋਟਾ ਜਿਹਾ ਪ੍ਰਮਾਣ ਦੇਣਾ ਚਾਹਾਂਗਾ। ਅਸੀਂ ਇੱਕ ਰੋਜ਼ ਇਹ ਜੋ ਪ੍ਰਮਾਣ ਹੈ ਅਸੀਂ ਆਪ ਉਸਨੂੰ ਪ੍ਰੈਕਟੀਕਲ ਕਰਦੇ ਹਾਂ, ਇਸ ਲਈ ਮੈਨੂੰ ਮਨ ਹੋਇਆ ਕਿ ਦੇਵਾਂ ਕਿ ਅਸੀਂ ਟੂਟੀ ਖੋਲ੍ਹੀ, ਟੂਟੀ ਤੋਂ ਪਾਣੀ ਆਇਆ, ਪਰ ਕੀ ਉਹ ਪਾਣੀ ਟੂਟੀ ਵਿੱਚ ਸੀਗਾ? ਟੂਟੀ ਤੋਂ ਪਾਣੀ ਆਇਆ ਔਰ ਟੂਟੀ ਵਿੱਚ ਪਾਣੀ ਹੋਣਾ, ਇਹ ਦੋਨਾਂ ਵਿੱਚ ਫਰਕ ਹੈ। ਪਾਣੀ ਟੂਟੀ ਤੋਂ ਆਇਆ, ਬਟਨ ਦਬਾਇਆ ਸੀ, ਲਾਈਟ ਜਲ ਗਈ, ਪਰ ਕੀ ਉਹ ਲਾਈਟ ਬਟਨ ਨੇ ਦਿੱਤੀ? ਨਹੀਂ, ਕਿੱਥੇ ਨਾ ਕਿੱਥੇ ਬਲਬ ਜਿਹੜਾ ਹੈ ਉਹ ਜ਼ਰੀਆ ਬਣਿਆ, ਟਿਊਬਲਾਈਟ ਜ਼ਰੀਆ ਬਣੀ, ਟੂਟੀ ਜਿਹੜੀ ਹੈ ਉਹ ਜ਼ਰੀਆ ਬਣੀ ਪਾਣੀ ਦੇਣ ਦਾ। ਪਰ ਕਿੱਥੇ ਨਾ ਕਿੱਥੇ ਜੇ ਅਸੀਂ ਥੋੜ੍ਹਾ ਹੋਰ ਡੂੰਘਾਈ ਨਾਲ ਸੋਚਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਇਹ ਤਾਂ ਜ਼ਰੀਏ ਨੇ, ਕਹਾਣੀ ਕੁਛ ਹੋਰ ਹੈ ਕਿ ਬਲਬ ਜਲਾਉਣ ਦੇ ਨਾਲ ਜੋ ਬਿਜਲੀ ਆ ਰਹੀ ਹੈ ਉਹ ਤਾਂ ਪਿੱਛੋਂ ਆ ਰਹੀ ਹੈ, ਯਾਨੀ ਕਿ ਉਹਦਾ ਜਿਹੜਾ ਆਧਾਰ ਉਹ ਤਾਂ ਕੁਛ ਹੋਰ ਹੈ। ਇਸੇ ਤਰੀਕੇ ਨਾਲ ਪਾਣੀ ਜਿਹੜਾ ਹੈ ਟੂਟੀ ਉਹਦਾ ਜ਼ਰੀਆ ਬਣੀ, ਪਰ ਉਹਦਾ ਆਧਾਰ ਤਾਂ ਕੁਛ ਹੋਰ ਹੈ, ਉਹ ਪਾਣੀ ਆ ਤਾਂ ਕਿਤੋਂ ਹੋ ਰਿਹਾ ਨਾ। ਇਸੇ ਤਰੀਕੇ ਦੇ ਨਾਲ ਇਹ ਜਿਹੜੀ ਸਾਰੀ ਦੁਨੀਆ ਹੈ, ਇਹ ਜੋ ਰਚਨਾ ਹੈ, ਇਹ ਕਹਿ ਸਕਦੇ ਹਾਂ ਇੱਕ ਜ਼ਰੀਆ ਹੈ। ਹੁਣ ਜ਼ਰੀਆ ਹਮੇਸ਼ਾ ਲਈ ਨਹੀਂ ਇੱਕੋ ਜਿਹਾ ਰਹੇਗਾ, ਜ਼ਰੀਆ ਬਦਲਦਾ ਰਹਿੰਦਾ ਹੈ, ਪਰ
ਦੇਣ ਵਾਲਾ ਤੇ ਇੱਕੋ ਹੀ ਹੈ ਨਾ, ਆ ਤੇ ਉੱਥੋਂ ਹੀ ਰਿਹਾ ਨਾ। ਇਸ ਲਈ ਇਹ ਜੋ ਦੁਨੀਆ ਹੈ ਇਹ ਉਹਦੀ ਕੋਠਰੀ ਹੈ, ਕਹਿਣ ਤੋਂ ਭਾਵ ਉਹਦਾ ਘਰ ਹੈ, ਉਹਦਾ ਹੀ ਇਹਦੇ ਵਿੱਚ ਵਾਸ ਸਮਝੋ। ਤੇ ਸੱਚੀ ਜਿਹੜੀ ਟੇਕ ਹੈ ਸਿਰਫ ਤੇ ਸਿਰਫ ਉਹ ਪਰਮਾਤਮਾ ਹੀ ਹੋ ਸਕਦਾ। ਇਸ ਲਈ ਕਿਹਾ ਜਾਂਦਾ ਹੈ ਕਿ ਉਹ ਨਿਰੰਜਨ ਹੈ। ਮਾਇਆ ਵਿੱਚ ਅਗਰ ਵੇਖਿਆ ਜਾਏ ਤੇ ਦੁਨੀਆਂ ਵਿੱਚ ਕਿੱਥੇ ਨਾ ਕਿੱਥੇ ਅਸੀਂ ਕਿੱਥੇ ਵੀ ਉਹਦੀ ਹੋਂਦ ਮਹਿਸੂਸ ਕਰ ਸਕਦੇ ਹਾਂ, ਪਰ ਫਿਰ ਵੀ ਉਹ ਇਹਦੇ ਵਿੱਚ ਇਸ ਤੋਂ ਬਾਹਰ ਹੈ। ਹਮੇਸ਼ਾ ਐਗਜ਼ਾਮਪਲ ਦਿੱਤਾ ਸੀ ਪਹਿਲੇ ਵੀ ਕਿ ਪੂਹਬ ਮਦ ਜਿਉਂ ਬਾਸ ਬਸਤ ਹੈ ਮੁਕਰ ਮਾਹੀ ਜੈਸੇ ਛਾਈ, ਕਿ ਸ਼ੀਸ਼ੇ ਵਿੱਚ ਅਸੀਂ ਕਈ ਵਾਰ ਦੇਖਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਵੇਖ ਸਕਦੇ ਹਾਂ ਪਰ ਅਸੀਂ ਸ਼ੀਸ਼ੇ ਵਿੱਚ ਨਹੀਂ ਹਾਂ। ਅਸੀਂ ਕਹੀਏ ਕਿ ਫੁੱਲ ਵਿੱਚ ਖੁਸ਼ਬੂ ਨਜ਼ਰ ਨਹੀਂ ਆਉਂਦੀ, ਪਰ ਖੁਸ਼ਬੂ ਆਉਂਦੀ ਹੈ ਨਾ। ਹਵਾ ਸਾਡੇ ਚਾਰੋਂ ਤਰਫ ਹੈ ਪਰ ਕੀ ਹਵਾ ਅਸੀਂ ਵੇਖ ਸਕਦੇ ਹਾਂ? ਨਹੀਂ, ਲੇਕਿਨ ਮਹਿਸੂਸ ਹੁੰਦੀ ਹੈ। ਹੁਣ ਅੱਜ ਕੱਲ੍ਹ ਕਰੋਨਾ ਚੱਲਦਾ ਪਿਆ ਕਿ ਕਰੋਨਾ ਵੇਖਿਆ ਜਾਏ ਤਾਂ ਨਜ਼ਰ ਆਉਂਦਾ ਹੈ, ਪਰ ਕਰੋਨਾ ਕਰੋਨਾ ਹੋਈ ਪਈ ਹੈ। ਉਹ ਕਿੰਨਾ ਸੂਖਮ ਜਿਹਾ ਜੀਵ ਹੈ, ਉਹ ਅਜੇ ਤੱਕ ਉਹਦੀ ਫੋਟੋ ਜਿਹੜੀ ਹੈ ਉਹ ਬਿਲਕੁਲ ਸਾਹਮਣੇ ਨਹੀਂ ਆ ਪਾਈ, ਪਰ ਉਹਨੇ ਪੂਰੀ ਦੁਨੀਆ ਵਿੱਚ ਤਬਾਹੀ ਮਚਾ ਰੱਖੀ ਹੈ। ਅਤੇ ਇਸੇ ਤਰੀਕੇ ਦੇ ਨਾਲ ਹੁਣ ਕਈ ਜਿਹੜੇ ਹੋਣਗੇ ਅਜਿਹੇ ਜਿਹੜੇ ਰੱਬ 'ਤੇ ਵਿਸ਼ਵਾਸ ਨਹੀਂ ਕਰਦੇ ਹੋਣਗੇ, ਮੈਨੂੰ ਲੱਗਦਾ ਕਿੱਥੇ ਨਾ ਕਿੱਥੇ ਉਹਨਾਂ ਦਾ ਵਿਸ਼ਵਾਸ ਜ਼ਰੂਰ ਬਣਿਆ ਹੋਏਗਾ ਕਿ ਬਈ ਜ਼ਰੂਰੀ ਨਹੀਂ ਕਿ ਜੋ ਉਹ ਚੀਜ਼ ਨਜ਼ਰ ਨਹੀਂ ਆਉਂਦੀ ਉਹ ਨਹੀਂ ਹੈ। ਪਹਿਲੇ ਵੀ ਐਗਜ਼ਾਮਪਲ ਦਿੱਤਾ ਸੀਗਾ ਵਾਈਫਾਈ ਦਾ, ਨਜ਼ਰ ਨਹੀਂ ਆ ਰਿਹਾ ਪਰ ਹੈ। ਇਸੇ ਤਰੀਕੇ ਦੇ ਨਾਲ ਜੋ ਪਰਮਾਤਮਾ ਹੈ ਉਹ ਹਰ ਥਾਂ ਹੈ ਪਰ ਮਾਇਆ ਦੀ ਲੇਪ ਛੇਪ ਤੋਂ ਪਰੇ ਹੈ। ਮਾਇਆ ਵਿੱਚ ਕੌਣ ਪੈ ਸਕਦਾ, ਕੌਣ ਉਲਝ ਸਕਦਾ ਹੈ? ਜੋ ਸਰੀਰ ਹੈ, ਇਹ ਜੋ ਸਰੀਰ ਹੈ ਇਹ ਮਾਇਆ ਵਿੱਚ ਉਲਝ ਸਕਦਾ ਹੈ, ਪਰ ਜੋ ਗੁਰੂ ਹੈ ਉਹ ਸਰੀਰ ਤੇ ਨਹੀਂ ਹੈ ਨਾ, ਉਹ ਤੇ ਅਕਾਲ ਹੈ। ਉਹ ਅਜਿਹੀ ਹਸਤੀ ਹੈ ਜਿਹੜੀ ਅਕਾਲ ਹੈ, ਜਿਹਨੂੰ ਸਮੇਂ ਨੇ ਨਹੀਂ ਬਣਾਇਆ, ਨਾ ਕੋਈ ਨਸ਼ਟ ਕਰ ਸਕਦਾ, ਇਸ ਲਈ ਉਹ ਨਿਰੰਜਨ ਹੈ। ਤੇ ਅਜਿਹਾ ਨਾਮ ਜਿਹੜਾ ਨਿਰੰਜਨ ਹੈ, ਜਿਹੜੀ ਮਾਇਆ ਦੀ ਲੇਪ ਛੇਪ ਤੋਂ ਪਰੇ ਹੈ, ਇਹ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਕਿਹਨਾਂ ਨੂੰ ਪ੍ਰਾਪਤ ਹੁੰਦਾ ਹੈ? ਜੇ ਕੋ ਮਨ ਜਾਣੇ ਮਨ ਕੋਈ, ਜੇ ਕੋਈ ਮਨ ਲਵੇ, ਵਿਸ਼ਵਾਸ ਕਰ ਲਵੇ। ਮਨ ਕੋਏ ਤੋਂ ਭਾਵ ਹੈ ਕੋਈ ਵੀ ਮਨੁੱਖ, ਜੇ ਕੋਈ ਵੀ ਮਨੁੱਖ ਇਹ ਵਿਸ਼ਵਾਸ ਕਰ ਲਏ, ਭਾਵਨਾ ਕਰ ਲਏ, ਨਾਮ 'ਤੇ ਆਪਣਾ ਭਰੋਸਾ ਬਣਾ ਲਏ, ਤਾਂ ਅਜਿਹਾ ਨਾਮ ਜਿਹੜਾ ਨਿਰੰਜਨ ਹੈ, ਜਿਹੜਾ ਮਾਇਆ ਦੀ ਕਾਲਕ ਤੋਂ ਪਰੇ ਹੈ, ਉਹ ਉਹਦੇ ਹਿਰਦੇ ਵਿੱਚ ਆ ਕੇ ਵੱਸ ਜਾਂਦਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ 'ਤੇ ਵੀ ਅਜਿਹੀ ਕਿਰਪਾ ਕਰਨ ਕਿ ਸਾਨੂੰ ਵੀ ਹਰ ਥਾਂ ਉਹ ਪਰਮਾਤਮਾ ਹੀ ਨਜ਼ਰ ਆਏ। ਕਹਿਣਾ ਸੌਖਾ ਹੈ ਪਰ ਹੈ ਬੜਾ ਔਖਾ। ਉਹ ਬੇਅੰਤ ਹੈ, ਉਹਦੀ ਜਿੰਨੀ ਗੱਲ ਕਰ ਲਿੱਤੀ ਜਾਵੇ ਉਨੀ ਘੱਟ ਲੱਗਦੀ ਹੈ। ਇਸ ਲਈ ਕਈ ਵਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਘੱਟ ਸਮੇਂ ਵਿੱਚ ਗੱਲ ਕਰੀਏ, ਪਰ ਕਿੱਥੇ ਨਾ ਕਿੱਥੇ ਉਹ ਆਪ ਹੀ ਬੁਲਾਉਂਦਾ ਹੈ, ਉਹਦੀ ਮੋਜ ਹੈ। ਉਹਦਾ ਵੀ ਕੋਈ ਕਾਰਨ ਹੋਏਗਾ। ਕਈ ਐਸੇ ਹੁੰਦੇ ਆ ਜਿਹੜੇ ਹੋਰ ਡੂੰਘਿਆਈ ਵਿੱਚ ਅਰਥ ਸਮਝਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਆ, ਅਤੇ ਹੋ ਸਕਦਾ ਹੈ ਉਹਨਾਂ ਲਈ ਇਹ ਗੁਰੂ ਸਾਹਿਬ ਨੇ ਬੁਲਵਾਇਆ। ਮਾਫ਼ੀ ਚਾਹੁੰਦਾ ਅਗਰ ਮੈਂ ਕੁਝ ਜ਼ਿਆਦਾ ਸਮਾਂ ਲੈ ਗਿਆ ਹੋਵਾਂ, ਤਾਂ ਭੁੱਲਾ ਨਾ ਚਿਤਾਰਨਾ, ਅਗੁਣ ਨਾ ਚਿਤਾਰਨਾ, ਬੱਚਾ ਸਮਝ ਕੇ ਅਸੀਸ ਬਖਸ਼ਣਾ ਕਿ ਗੁਰੂ ਸਾਹਿਬ ਸਿਰ 'ਤੇ ਮੇਰ ਪਰ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲੈਣ। ਜੇ ਆਪ ਜੀ ਦਾ ਕੋਈ ਵੀ ਸਵਾਲ ਹੋਏ ਤਾਂ ਆਪ ਜੀ ਉਹ ਕਮੈਂਟ ਬੋਕਸ 'ਤੇ ਲਿਖ ਸਕਦੇ ਹੋ ਜੀ। ਨਾਲ ਦੇ ਨਾਲ ਹੀ ਬੇਨਤੀ ਹੈ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪ ਜੀ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਵਾਹਿਗੁਰੂ ਜੀ। ਜੇ ਨਾ ਚੰਗੀ ਲੱਗੇ ਡਿਸਲਾਈਕ ਵੀ ਜ਼ਰੂਰ ਕਰੋ, ਪਰ ਨਾਲ ਦੇ ਨਾਲ ਉਹਦਾ ਕਾਰਨ ਵੀ ਜ਼ਰੂਰ ਦੱਸੋ ਤਾਂ ਕਿ ਸਾਨੂੰ ਕੁਝ ਸਿੱਖਣ ਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।